ਅਸਲਾਮ ਵਾਲੇਕੁਮ ਨਾਜ਼ਰੀਨ, ਰੋਸ਼ਨ ਪਾਕਿਸਤਾਨ ਦੇ ਚੈਨਲ ਤੋਂ ਮੈਂ ਹਾਂ ਸ਼ਫੀਕ ਸ਼ੁਜਾਤ। ਨਾਜ਼ਰੀਨ, ਅੱਜ ਅਸੀਂ ਇੱਕ ਖੂਹ 'ਤੇ ਮੌਜੂਦ ਹਾਂ ਔਰ ਸਾਡੇ ਨਾਲ ਮੁਹਤਰਮ ਫਕੀਰ ਮੁਹੰਮਦ ਸਾਹਿਬ ਮੌਜੂਦ ਨੇ, ਜਿਹੜਾ ਜ਼ਿੰਮੇਦਾਰਾਂ ਵੀ ਕਰਦੇ ਨੇ। ਇਸ ਤੋਂ ਇਲਾਵਾ ਵੀ ਇਹਨਾਂ ਦੇ ਹੋਰ ਸ਼ੋਬੇ ਨੇ ਜਿੱਥੇ ਆਪਦੀ ਮਸਰੂਫੀਅਤ ਜਿਹੜੀਆਂ ਨੇ ਉਹ ਲਾਉਂਦੇ ਨੇ। ਇਹਨਾਂ ਨੇ ਆਪਦੇ ਖੂਹ 'ਤੇ ਇੱਕ ਸੋਲਰ ਸਿਸਟਮ ਲਵਾਇਆ ਹੋਇਆ ਹੈ। ਆ ਪਲੇਟਾਂ ਨੇ ਤਕਰੀਬਨ ਕਾਫੀ ਸਾਰੀਆਂ, ਕਿੰਨੀਆਂ ਮੀਆਂ ਸਾਹਿਬ ਪਲੇਟਾਂ ਨੇ? 12 12 ਸੋਲਰ ਪਲੇਟਾਂ ਇਹਨਾਂ ਨੇ ਲਵਾਈਆਂ ਨੇ। ਅਸੀਂ ਇਹ ਸਾਰਾ ਤੁਹਾਨੂੰ ਸਿਲਸਿਲਾ ਦਿਖਾਵਾਂਗੇ ਕਿ ਇਹ ਇਹਨਾਂ ਨੂੰ ਕੀ ਫਾਇਦਾ ਚੁੱਕਿਆ, ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਨੇ। ਇਸ ਤੋਂ ਇਲਾਵਾ ਇਹਨਾਂ ਨੇ ਇਹ ਦਿਖਾਓ ਜੀ, ਇਹ ਆਪਣੇ ਡੰਗਰ ਵੀ ਰੱਖੇ ਹੋਏ ਨੇ ਅਤੇ ਬਹਿਸੀਅਤ ਜ਼ਿੰਮੀਦਾਰ ਇਹਨਾਂ ਨੇ ਕੀ ਫਾਇਦੇ ਚੁੱਕੇ ਨੇ। ਅਸਲਾਮੁ ਅਲੈਕੁਮ ਮੀਆਂ ਸਾਹਿਬ। ਵਾਲੇਕੁਮ ਅਸਲਾਮ ਵਰਹਿਮਤੁਲਾ ਵਬਰਕਾਤੋ। ਮੀਆਂ ਸਾਹਿਬ, ਬੇਹੱਦ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ। ਖਾਸ ਤੌਰ 'ਤੇ ਅੱਜ ਅਸੀਂ ਆਏ ਸੀ ਇਹ ਸੋਲਰ ਸਿਸਟਮ ਪਰੋਂ, ਅਤੇ ਇਹ ਸੋਲਰ ਸਿਸਟਮ ਦੇ ਬਾਰੇ ਸਾਨੂੰ ਦੱਸੋ ਕਿ ਇਹ ਕਿੰਨਾ ਖਰਚਾ ਆਇਆ ਅਤੇ ਕਿੰਨੀਆਂ ਪਲੇਟਾਂ ਲੱਗੀਆਂ ਹੋਈਆਂ ਨੇ? ਇਹ 12 ਪਲੇਟਾਂ ਲੱਗੀਆਂ ਨੇ ਅਤੇ ਉਸ ਵਕਤ ਪਲੇਟਾਂ ਮੰਗੀਆਂ ਸਨ, 50,000 ਦੀ ਇੱਕ ਪਲੇਟ ਮਿਲੀ ਸੀ ਤਕਰੀਬਨ। ਇਸ ਤਰੀਕੇ ਮੇਰਾ ਖਰਚਾ ਤਕਰੀਬਨ 12-13 ਲੱਖ ਰੁਪਈਆ ਹੋਇਆ ਸੀ, ਪਲੇਟਾਂ ਬੋਰ ਕਰਾਵਣ ਦਾ, ਪਲੇਟਾਂ ਦਾ 5 ਲੱਖ ਤਕਰੀਬਨ ਆਕਰਾ ਮੇਰਾ ਜੋ ਹੈ ਇੱਧਰ ਜਿਹੜਾ ਹੈ ਆਪਣਾ ਇਹ ਰਕਸ਼ਾ ਮੈਂ ਬਣਵਾਇਆ ਹੈਗਾ ਪਲੇਟਾਂ ਨੂੰ ਟੰਗਣ ਵਾਸਤੇ, ਕਿਉਂਕਿ ਮੇਰੀ ਜ਼ਮੀਨ ਹੈ ਦੋ ਜਗ੍ਹਾ 'ਤੇ, ਬਿਤਾ ਕੇ ਦੋ ਜਗ੍ਹਾ 'ਤੇ ਕੰਮ ਆਵੇ ਅਤੇ ਅਲਹਮਦੁਲਿਲਾ ਮੈਂ ਇਹਦੇ ਤੋਂ ਫਾਇਦਾ ਉਠਾ ਰਿਹਾ। ਸਹੀ ਹੈ। ਅਤੇ ਇਹ ਤੁਹਾਨੂੰ ਕਿੰਨਾ ਕੁ ਫਾਇਦਾ ਪਹੁੰਚਿਆ ਲਾ ਕੇ? ਜ਼ਹਿਰ 12-13 ਲੱਖ ਲਾਇਆ ਅਤੇ 12-13 ਲੱਖ ਵਾਪਸ ਮੋੜਿਆ ਹੈਗਾ? ਅਲਹਮਦੁਲਿਲਾ ਜੀ, ਬਿਲਕੁਲ ਮੋੜਿਆ, ਬਲਕਿ ਉਹ ਇੱਕ ਵਾਰੀ ਪੈਸੇ ਤੋਂ ਖਰਚ ਹੋ ਗਏ ਨੇ, ਮਗਰ ਮੈਨੂੰ ਬੜੀ ਸਹੂਲਤ ਦਿੰਦੀ। ਅੱਛਾ। ਹਾਂ, ਮੋਟਰ ਚਲਾ ਕੇ ਚਲੇ ਜਾਵੇ ਤਾਂ ਆਪੇ ਲੱਗਿਆ ਰਹਿੰਦਾ ਹੈ। 12-13 ਲੱਖ ਅਗਰ ਜਦੋਂ ਤੁਸੀਂ ਨਹੀਂ ਲਾਇਆ ਸੀ, ਤੁਹਾਡਾ ਸਾਲਾਨਾ ਕਿੰਨਾ ਖਰਚਾ ਸੀ? ਉਹ ਜ਼ਿਆਦਾ ਸੀ ਖਰਚਾ, ਉਹ ਤਕਰੀਬਨ ਇਵੇਂ ਗੱਲ ਕਰ ਲਓ ਵੀ ਤਕਰੀਬਨ 70-80 ਹਜ਼ਾਰ ਰੁਪਈਆ ਮੇਰਾ ਖਰਚਾ ਹੋ ਜਾਂਦਾ ਸੀ ਛਮਾਹੀ ਦਾ, ਤੇਲ ਸਾੜਨ ਦਾ, ਡੀਜ਼ਲ ਤੇਲ, ਜਿਹਦੀ ਵਾਪਸੀ ਕੋਈ ਨਹੀਂ। ਹਾਂ, ਜਿਹਦੀ ਵਾਪਸੀ ਕੋਈ ਨਹੀਂ ਸੀ। ਇਹ ਹੁਣ ਇੱਕ ਵਾਰੀ ਪੈਸੇ ਖਰਚ ਹੋ ਗਏ ਨੇ ਅਤੇ ਪਾਣੀ ਜਿਹੜਾ ਫਰੀ ਮਿਲ ਰਿਹਾ। ਅੱਛਾ, ਇਹ ਤੁਸੀਂ ਇਹ ਨਾਲ ਟਰਾਲਾ ਸ਼ਰਾਲਾ ਵੀ ਬਣਾਇਆ ਅਤੇ ਇਹ ਕੰਮ ਠੀਕ ਰਹਿ ਗਿਆ? ਹਾਂ, ਇਹ ਕੰਮ ਠੀਕ ਰਹਿ ਗਿਆ। ਇਹ ਟਰਾਲੇ ਸਮੇਤ ਤੁਹਾਡਾ 12-13 ਲੱਖ ਲੱਗਿਆ? ਨਹੀਂ, ਟਰਾਲੇ ਸਮੇਤ ਤਾਂ ਮੇਰਾ ਲੱਗਿਆ ਤਕਰੀਬਨ 16 ਲੱਖ ਰੁਪਈਆ। ਅੱਛਾ, ਅਗਰ ਇਹ ਨਵਾਂ ਬੰਦਾ ਕੋਈ ਟਰਾਲਾ ਬਣਵਾਉਣਾ ਚਾਹੇ, ਪਲੇਟਾਂ ਲਵਾਉਣਾ ਚਾਹੇ, ਹੁਣ ਤਾਂ ਪਲੇਟਾਂ ਦਾ ਰੇਟ ਮੇਰਾ ਅੱਧੋ ਅੱਧ ਘੱਟ ਹੋ ਗਿਆ। ਹਾਂ ਬਿਲਕੁਲ, ਹੁਣ ਤਾਂ 20,000 ਤੋਂ 23,000 ਤੱਕ ਇੱਕ ਪਲੇਟ ਮਿਲ ਰਹੀ ਹੈ। ਅਤੇ ਤੁਸੀਂ ਕੀ ਮਸ਼ਵਰਾ ਦਿਓਗੇ ਲੋਕਾਂ ਨੂੰ ਬਈ ਸੋਲਰ ਵਾਲੇ ਪਾਸੇ ਆਵਣ? ਹਾਂ ਬਿਲਕੁਲ, ਜ਼ਰੂਰ ਜੀ, ਇਹ ਬਿਲਕੁਲ ਬੜਾ ਮੁਨਾਫਾ ਬਖਸ਼ ਕੰਮ ਹੈ। ਅੱਛਾ, ਸੋਲਰ ਵਾਲਾ? ਸੋਲਰ ਵਾਲਾ। ਤੁਹਾਡੀ ਉਹ ਮੋਟਰ ਵੀ ਚੱਲਦੀ ਪਈ? ਹਾਂ। ਅੱਛਾ, ਅਤੇ ਇਹ ਸੋਲਰ 'ਤੇ ਚੱਲਦੀ ਪਈ? ਹਾਂ, ਸੋਲਰ 'ਤੇ ਚੱਲ ਰਹੀ ਹੈ। ਅੱਛਾ ਮੀਆਂ ਸਾਹਿਬ, ਤੁਸੀਂ ਆਪਦੇ ਇਸ ਅਮਲ 'ਤੇ ਤੁਹਾਨੂੰ ਕੋਈ ਪਛਤਾਵਾ ਨਹੀਂ? ਕੰਮ ਠੀਕ ਨਹੀਂ? ਨਹੀਂ ਜੀ, ਕੋਈ ਪਛਤਾਵਾ ਨਹੀਂ। ਅੱਛਾ, ਯਾਨੀ ਬਹੁਤ ਸ਼ਾਨਦਾਰ? ਹਾਂ ਜੀ, ਬਹੁਤ ਸ਼ਾਨਦਾਰ। ਇਹ ਔਰ ਤੁਹਾਡੇ ਘਰ ਵਾਲੇ, ਤੁਹਾਡੀ ਫੈਮਿਲੀ ਸਾਰੀ ਖੁਸ਼ ਹੈ? ਹਾਂ ਬਿਲਕੁਲ ਜੀ। ਇਸ ਤੋਂ ਇਲਾਵਾ ਤੁਸੀਂ ਇਹ ਸ਼ੌਕ ਕੀਤਾ ਹੋਇਆ ਡੰਗਰਾਂ ਵਾਲਾ? ਹਾਂ, ਇਹ ਤਾਂ ਬਿਲਕੁਲ ਕੰਮ ਹੋ ਗਿਆ। ਪਹਿਲੇ ਮੇਰੇ ਕੋਲ ਤਾਂ ਤਕਰੀਬਨ 8-10 ਮੱਝਾਂ ਸਨ। ਅੱਛਾ। 4-5 ਗਾਵਾਂ ਸਨ ਅਤੇ ਕੰਮ ਮੁਲਾਜ਼ਮ ਹੈਗਾ ਸੀ, ਮੁਲਾਜ਼ਮ ਛੱਡ ਗਿਆ। ਅੱਛਾ। ਉਹ ਫਿਰ ਮੈਂ ਫਰੋਖਤ ਕਰਦੀਆਂ, ਕੁਝ ਅੱਲਾਹ ਤਾਲਾ ਨੂੰ ਪਿਆਰੀਆਂ ਹੋ ਗਈਆਂ, 3-4 ਮੱਝਾਂ ਮੇਰੀਆਂ ਮਰ ਗਈਆਂ ਸਨ। ਅੱਛਾ, ਇਹ ਦੱਸੋ ਵੀ ਇਹ ਜਿਹੜਾ ਸੋਲਰ ਸਿਸਟਮ ਤੁਹਾਡਾ ਲੱਗਿਆ, ਇਹ ਕਿੰਨੀਆਂ ਅਤੇ ਤੁਹਾਡਾ ਚੱਲ ਰਿਹਾ ਟਿਊਬਵੈੱਲ ਵਗੈਰਾ ਜਿਹੜਾ ਮੋਟਰ ਲਵਾਈ ਦੇ? ਇਹ 12 ਪਲੇਟਾਂ 'ਤੇ ਚੱਲ ਰਿਹਾ ਹੈ। 12 ਪਲੇਟਾਂ 'ਤੇ? ਇਸ ਤੋਂ ਇਲਾਵਾ ਤੁਸੀਂ ਇਹਨਾਂ ਦਾ ਇਹ ਸਾਰੀ ਦਿਹਾੜੀ ਚੱਲਦਾ? ਹਾਂ, ਸੁਬਹਾ ਤਕਰੀਬਨ 8 ਵਜੇ ਤੋਂ ਲੱਗ ਅਤੇ 4:30 ਤੱਕ। ਅਤੇ ਇਹ ਤੁਸੀਂ ਪਾਣੀ ਫਰੋਖਤ ਵੀ ਕਰਦੇ ਹੋ? ਹਾਂ, ਪਾਣੀ ਫਰੋਖਤ ਵੀ ਕਰੀਦਾ ਹੈ। ਯਾਨੀ ਪੈਸੇ ਰਿਟਰਨ ਹੋ ਰਹੇ? ਹਾਂ ਜੀ, ਰਿਟਰਨ ਹੋ ਰਹੇ ਨੇ। ਗੁੱਡ, ਯਾਨੀ ਕੋਈ ਬੱਤੀ ਦਾ ਨਹੀਂ ਮਸਲਾ, ਬੱਤੀ ਹੋਵੇ ਨਾ ਹੋਵੇ ਤੁਹਾਨੂੰ ਕੋਈ ਪਰੇਸ਼ਾਨੀ? ਹਾਂ ਜੀ,
ਪੱਖਾ ਜਿਹੜਾ ਹੈ ਨਾ ਉਹ ਬੱਤੀ 'ਤੇ ਚਲਾਵੀਦਾ ਹੈਗਾ, ਪੱਠੇ ਬੱਤੀ 'ਤੇ ਗੁਜ਼ਰੀਦੇ ਨੇ, ਮਾਸ਼ਾਅੱਲਾ ਅਲਹਮਦੁਲਿਲਾ ਬੜਾ ਕੰਮ ਸਹੀ ਚੱਲ ਰਿਹਾ। ਯਾਨੀ ਪੱਖਾ ਵੀ ਇਹਦੇ 'ਤੇ ਇਸਤੇਮਾਲ, ਇਹਦੇ 'ਤੇ ਹਾਂਜੀ ਸੋਲਰ 'ਤੇ ਇਸਤੇਮਾਲ ਕਰ ਰਹੇ ਹਾਂ। ਬੱਤੀ ਦਾ ਘੱਟ ਇਸਤੇਮਾਲ ਹੈ ਕੋਈ ਨਹੀਂ ਜੀ, ਬੱਤੀ ਦਾ ਘੱਟ ਇਸਤੇਮਾਲ ਹੈ, ਰਾਤ ਨੂੰ ਕਰਦੇ ਹੋਵੋਗੇ? ਹਾਂਜੀ ਉਹ ਰਾਤ ਦੇ ਵਕਤ ਹੈ। ਅੱਛਾ, ਹੁਣ ਮੈਂ ਚਾਹਾਂਗਾ ਕਿ ਤੁਸੀਂ ਜਿਹੜੇ ਤੁਹਾਡੀ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਮਸ਼ਵਰਾ ਦਿਓ ਇਹ ਸੋਲਰ ਪਲੇਟਾਂ ਦੇ ਬਾਰੇ, ਤਾਂ ਕਿ ਜਿਸ ਤਰ੍ਹਾਂ ਦੀ ਅੱਗੇ ਗਰਮੀ ਆਉਣੀ ਹੈ ਔਰ ਜਿਸ ਤਰ੍ਹਾਂ ਦੀ ਮਹਿੰਗਾਈ ਹੈ, ਅਤੇ ਪੜ੍ਹੇ ਲਿਖੇ ਤੁਸੀਂ ਉਹ ਮਾਸ਼ਾਅੱਲਾ ਮਾਸਟਰ ਕੀਤਾ ਹੋਇਆ, ਐੱਮ ਏ ਇਸਲਾਮੀਅਤ ਕੀਤਾ ਹੋਇਆ ਤੁਸੀਂ, ਅਤੇ ਤੁਹਾਡੀ ਸੋਚ ਜ਼ਾਹਿਰ ਹੈ ਆਲਾ ਕਿਸਮ ਦੀ ਸੋਚ ਹੈ, ਤੁਸੀਂ ਆਪਦੀ ਜਿਹੜੇ ਲੋਕ ਵੀਡੀਓ ਦੇਖ ਰਹੇ ਉਹਨਾਂ ਨੂੰ ਮਸ਼ਵਰਾ ਦਿਓ। ਮੈਂ ਆਪਣੇ ਦੋਸਤਾਂ ਨੂੰ ਇਹ ਮਸ਼ਵਰਾ ਦਿੰਦਾ ਕਿ ਜਿਹੜਾ ਇਹ ਸੋਲਰ ਸਿਸਟਮ ਵਾਲਾ ਕੰਮ ਹੈ ਨਾ, ਇਹ ਬਹੁਤ ਹੀ ਅੱਛਾ ਹੈ। ਮੈਂ ਤਾਂ ਜਦੋਂ ਦਾ ਸੋਲਰ ਸਿਸਟਮ ਲਗਾਇਆ ਨਾ, ਬਿਲਕੁਲ ਮੇਰਾ ਖਰਚਾ ਪਾਣੀ ਵਾਲਾ ਬਹੁਤ ਕੰਮ ਹੋ ਗਿਆ ਹੈ, ਬਲਕਿ ਮੈਂ ਤਾਂ ਹੁਣ ਇੰਜਣ ਵੱਲੇ ਕਦੇ ਗਿਆ ਹੀ ਨਹੀਂ ਦਾ। ਇਹਦੇ 'ਤੇ ਆਪਣੀ ਫਸਲ ਵੀ ਆਪਣੀ ਜ਼ਮੀਨ ਵਾਸਤੇ ਵੀ ਇਸਤੇਮਾਲ ਕਰ ਰਿਹਾ ਪਾਣੀ, ਅਤੇ ਆਂਢੀਆਂ ਗੁਆਂਢੀਆਂ ਨੂੰ ਵੀ ਪਾਣੀ ਦੇ ਰਿਹਾ ਔਰ ਆਪਣੇ ਪੈਸੇ ਵਸੂਲ ਰਿਹਾ। ਇਸ ਤੋਂ ਇਲਾਵਾ ਬਾਈ ਇਹਦੇ ਵਿੱਚ ਮੈਂ ਪੱਖਾ ਵੀ ਚਲਾ ਰਿਹਾ, ਆਪਣਾ ਟੋਕਾ ਵੀ ਇਸਤੇਮਾਲ ਕਰ ਰਿਹਾ, ਅਲਹਮਦੁਲਿਲਾ ਛੋਟੀ ਮੋਟਰ ਹੈਗੀ ਹੈ, ਡੰਗਰਾਂ ਨੂੰ ਪਾਣੀ ਪਿਲਾਉਣਾ ਹੋਵੇ ਉਹ ਵੀ ਇਸਤੇਮਾਲ ਕਰੀਦੀ, ਇਹਦੇ 'ਤੇ ਇਸਤੇਮਾਲ ਕਰੀਦੀ ਹੈ, ਲਿਹਾਜ਼ਾ ਇਹ ਬਹੁਤ ਸੂਦਮੰਦ ਹੈ। ਅੱਛਾ ਮੀਆਂ ਸਾਹਿਬ, ਤੁਸੀਂ ਨਾ ਆਪਦਾ ਫੋਨ ਨੰਬਰ ਵੀ ਦੱਸ ਦਿਓ, ਅਗਰ ਕੋਈ ਆਪਣੀ ਵੀਡੀਓ ਦੇਖਣ ਵਾਲਾ ਅਗਰ ਤੁਹਾਡੇ ਨਾਲ ਮਸ਼ਵਰਾ ਕਰਨਾ ਚਾਹੇ ਤਾਂ ਮਸ਼ਵਰਾ ਕਰ ਸਕਦੇ। 0344-0430-460 ਮੇਰਾ ਟੈਲੀਨਾਰ ਦਾ ਨੰਬਰ ਹੈ, ਜਾਇਜ਼ ਦਾ ਨੰਬਰ ਹੈ 0307-6963-0087। ਕਿਸੇ ਭਰਾ ਨੇ ਮਸ਼ਵਰਾ ਕਰਨਾ ਹੋਵੇ, ਮੁਸ਼ਾਵਰਤ ਵੀ ਕਰਨਾ ਚਾਹੀਦਾ। ਮੈਂ ਮੁਸ਼ਾਵਰਤ ਨਹੀਂ ਕੀਤੀ ਸੀ ਅਤੇ ਮੈਨੂੰ ਕੁਝ ਥੋੜ੍ਹਾ ਨੁਕਸਾਨ ਪਹੁੰਚਿਆ, ਮੁਸ਼ਾਵਰਤ ਕਰਕੇ ਕੰਮ ਚਲਾਉਣਾ ਚਾਹੀਦਾ। ਯਾਨੀ ਅਗਰ ਹੁਣ ਕੋਈ ਤੁਹਾਡਾ ਮਸ਼ਵਰਾ ਕਰਦਾ ਤਾਂ ਉਹ ਘਾਟੇ 'ਚ ਨਹੀਂ ਰਹੇ? ਹਾਂ ਇਨਸ਼ਾਅੱਲਾ ਜ਼ਰੂਰ, ਬਿਲਕੁਲ ਜ਼ਰੂਰ ਨਹੀਂ ਘਾਟੇ ਵਿੱਚ ਰਹੇਗਾ। ਅੱਛਾ ਇੱਕ ਗੱਲ ਜਾਂਦੇ ਜਾਂਦੇ ਇਹ ਵੀ ਦੱਸੋ ਕਿ ਇਹ ਜਿਹੜੀ ਤੁਹਾਡੀ ਮੋਟਰ ਲੱਗੀ ਹੋਈ ਹੈ ਇਹ ਸਾਰੀ ਦਿਹਾੜੀ 'ਚ ਕਿੰਨਾ ਕੁ ਪੇਚਾ ਕਰ ਜਾਂਦੀ? ਇਹ ਤਕਰੀਬਨ 5 ਤੋਂ 6 ਕਨਾਲਾ ਕਰ ਜਾਂਦੀ ਹੈ, ਸਾਰੀ ਦਿਹਾੜੀ ਚੱਲਦੀ ਰਹੇ ਤਾਂ। ਔਰ ਇਹ ਸਹੀ ਇਹਦੀ ਹੈ? ਬਿਲਕੁਲ ਹਾਂਜੀ, ਐਵਰੇਜ ਇਹਦੀ ਬਿਲਕੁਲ ਠੀਕ ਚੱਲ ਰਹੀ ਹੈ। ਤੁਸੀਂ ਮੁਤਮਾਇਨ ਹੋ? ਹਾਂਜੀ ਅਲਹਮਦੁਲਿਲਾ। ਨਾਜ਼ਰੀਨ, ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਲੱਗੀ? ਮੀਆਂ ਫਕੀਰ ਮੁਹੰਮਦ ਸਾਹਿਬ ਨੇ ਜਿਹੜਾ ਸਾਰਾ ਸੋਲਰ ਸਿਸਟਮ ਲਵਾਇਆ ਹੋਇਆ ਹੈ ਇਹ ਤੁਹਾਨੂੰ ਪਸੰਦ ਆਇਆ ਜਾਂ ਨਹੀਂ ਪਸੰਦ ਆਇਆ? ਜੇ ਪਸੰਦ ਆਇਆ ਤਾਂ ਜ਼ਰੂਰ ਸਾਨੂੰ ਆਪਦੇ ਕਮੈਂਟ 'ਚ ਦੱਸਿਆ ਜੇ, ਨਾਲ ਫਕੀਰ ਮੁਹੰਮਦ ਸਾਹਿਬ ਨਾਲ ਜੇ ਤੁਸੀਂ ਮਸ਼ਵਰਾ ਕਰਨਾ ਚਾਹੁੰਦੇ ਹੋ, ਇਹਨਾਂ ਦਾ ਨੰਬਰ ਅਸੀਂ ਦੇ ਰਹੇ ਹਾਂ, ਇਹਨਾਂ ਨਾਲ ਮਸ਼ਵਰਾ ਕਰੋ ਅਤੇ ਬਿਜਲੀ ਦੀ ਜਾਨ ਆਪਾਂ ਛੱਡੀਏ ਅਤੇ ਸੋਲਰ 'ਤੇ ਆਈਏ। ਅਤੇ ਆਖਿਰ 'ਤੇ ਗੁਜ਼ਾਰਿਸ਼ ਕਿ ਸਾਡੇ ਜਾਂਦੇ ਜਾਂਦੇ ਚੈਨਲ ਸਬਸਕ੍ਰਾਈਬ ਕਰ ਦਿਓ ਅਤੇ ਨਾਲੇ ਬੈੱਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਬਆਸਾਨੀ ਪਹੁੰਚ ਸਕੇ। ਸ਼ਫੀਕ ਸ਼ੁਜਾਤ ਨੂੰ ਦਿਓ ਇਜਾਜ਼ਤ, ਮਿਲਣਾ ਕਿਸੇ ਹੋਰ ਦੇ ਨਾਲ। ਅੱਲਾ ਦੇ ਹਵਾਲੇ, ਅੱਲਾ ਦੇ ਸਪੁਰਦ।